ਫਿਰ ਤੁਹਾਨੂੰ ਚਲਾ ਕੇ ਦਿਖਾਉਣੇ ਆ ਜੀ, ਪਰ ਪਲੀਜ਼ ਜੇ ਇਹਦੀ ਕੁਆਲਿਟੀ ਚੈੱਕ ਕਰਨੀ ਹੈ, ਤੁਸੀਂ ਸਹੀ ਚੈੱਕ ਕਰਨੀ ਆ, ਤਾਂ ਹੈੱਡਫੋਨ ਜ਼ਰੂਰ ਲਾਓ। ਸਤਿ ਸ਼੍ਰੀ ਅਕਾਲ ਜੀ, ਮਿਸਟਰ ਸੁਖਦੀਪ ਯੂਟਿਊਬ ਚੈਨਲ ਅਤੇ ਫੇਸਬੁੱਕ ਪੇਜ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਆਏ ਹਾਂ ਜੀ ਚਾਲ ਹੁਲਾਂ ਵਾਲੀ, ਜੋ ਕਿ ਮਿਊਜ਼ਿਕ ਸਿਸਟਮ ਲਗਾਉਂਦੇ ਆ ਟਰੈਕਟਰਾਂ ਦੇ ਉੱਪਰ, ਅਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਅਤੇ ਤੁਹਾਨੂੰ ਦਿਖਾਉਂਦੇ ਇਹਨਾਂ ਕੋਲ ਕਿਹੋ ਜਿਹੇ ਮਿਊਜ਼ਿਕ ਸਿਸਟਮ ਹੁੰਦੇ ਆ, ਕਿੰਨੇ ਕਿੰਨੇ ਦੇ ਹੁੰਦੇ ਆ, ਛੋਟੇ ਤੋਂ ਲੈ ਕੇ ਵੱਡੇ ਤੱਕ ਕਿਸ ਰੇਟ ਤੱਕ ਹੁੰਦੇ ਆ, ਅਤੇ ਕਿਸ ਤਰ੍ਹਾਂ ਇਹ ਤੁਹਾਨੂੰ ਘਰ ਤੱਕ ਵੀ ਪਹੁੰਚਦੇ ਕਰ ਦਿੰਦੇ ਆ, ਸਾਰੀਆਂ ਗੱਲਾਂ ਬਾਤਾਂ ਆਪਾਂ ਅੰਦਰ ਕਰਦੇ ਹਾਂ ਅਤੇ ਰੇਟਾਂ ਦੇ ਬਾਰੇ ਵੀ ਜਾਣਕਾਰੀ ਲੈਂਦੇ ਹਾਂ। ਚਲੋ ਯਾਰ ਚੱਲਦੇ ਹਾਂ। ਗੱਲਬਾਤ ਕਰਦੇ ਆ, ਤੁਹਾਨੂੰ ਇਹਨਾਂ ਨਾਲ ਮਿਲਾਉਣੇ ਆ ਵੀ ਇਹਨਾਂ ਕੋਲ ਕਿਹੋ ਜਿਹੇ ਸਿਸਟਮ ਹੈਗੇ ਆ, ਕਿਉਂਕਿ ਜੇ ਜਿਹੜੇ ਸਿਸਟਮ ਇਹ ਤੁਸੀਂ ਦੇਖਦੇ ਹੋ ਹੁਲਾਂ ਵਾਲੀ ਵਾਲੇ ਸਿਸਟਮ ਜਿਹੜੇ ਚਾਲ ਹੁਲਾਂ ਵਾਲੀ ਦੇ ਨਾਮ ਤੇ, ਇਹ ਪੰਜਾਬ ਅਤੇ ਪੰਜਾਬ ਤੋਂ ਬਾਹਰਲੇ ਸਟੇਟਾਂ ਵਿੱਚ ਵੀ ਕਾਫੀ ਲੰਮੇ ਟਾਈਮ ਤੋਂ ਵਧੀਆ ਤਰੀਕੇ ਨਾਲ ਚੱਲ ਰਹੇ ਆ ਅਤੇ ਬਹੁਤ ਹੀ ਮੰਗ ਹੈ ਇਹਨਾਂ ਦੀ, ਅਤੇ ਆਪਾਂ ਕਰਦੇ ਹਾਂ ਬਾਈ ਜੀ ਉਹਨਾਂ ਨਾਲ ਗੱਲ ਜੀ। ਬਾਈ ਜੀ, ਕਿੰਨੇ ਟਾਈਮ ਤੋਂ ਆਪਾਂ ਇਹ ਸਿਸਟਮ ਬਣਾ ਰਹੇ ਹਾਂ, ਮਿਊਜ਼ਿਕ ਸਿਸਟਮ ਜਿਹੜੇ ਆ ਜੀ? ਡਿਮਾਂਡ ਦੇ ਤੌਰ ਤੇ ਹੁਣ ਜਿਵੇਂ ਸਿਸਟਮ ਵੱਡੇ ਹੋ ਗਏ ਆ, ਜਿਵੇਂ ਕੰਮ 2007 ਤੋਂ ਮੈਂ ਦੁਕਾਨ ਕੀਤੀ ਹੈ ਵੀਰੇ। ਅੱਛਾ ਜੀ। ਪਹਿਲਾਂ ਆਪਣੇ ਸ਼ੌਂਕੀਆ ਤੌਰ ਤੇ ਆਪਦੇ ਵਾਸਤੇ ਤਿਆਰ ਕੀਤਾ ਸੀ, ਤੇ ਉਹ ਨਾਲ ਸੱਜਣ ਮਿੱਤਰ ਜਿਹੜੇ ਪੜ੍ਹਦੇ ਸੀ ਸਕੂਲ ਟਾਈਮ, ਹਾਂਜੀ, ਉਹਨਾਂ ਨੇ ਕਿਤੇ ਨਾ ਕਿਤੇ ਖੋਲ ਲਿਆ ਕਰਨਾ। ਸ਼ੁਰੂਆਤ ਇੱਕ ਇੱਕ ਤੋਂ ਕੀਤੀ ਸੀ। ਅੱਛਾ ਜੀ। ਫਿਰ ਦੋਵਾਂ ਦਾ ਸਮਾਨ ਲਿਆਣ ਕੇ ਬਣਾਉਣ ਲੱਗ ਗਏ, ਫਿਰ ਹੌਲੀ ਹੌਲੀ ਪੰਜਾਂ ਤੇ, ਹਾਂਜੀ, ਫਿਰ ਲੱਗਾ ਵੀ ਹਾਂ ਹੁਣ ਆਪਾਂ ਨੂੰ ਦੁਕਾਨ ਕਰ ਲੈਣੀ ਚਾਹੀਦੀ ਆ। 2007 ਤੋਂ ਦੁਕਾਨ ਕੀਤੀ ਵੀ ਆ। ਅੱਛਾ ਜੀ। ਤੇ 2013 ਤੋਂ ਆਪਾਂ ਵੱਡੇ ਜਿਹੜੇ ਐਂਪ ਸਿਸਟਮ ਹੈਗੇ ਆ, ਜਿਵੇਂ ਸਬਵੂਫਰ ਵਾਲੇ, ਉਹ 2013 ਤੋਂ ਲਾ ਰਹੇ ਹਾਂ। ਹਰ ਪ੍ਰਕਾਰ ਦਾ ਸਿਸਟਮ। ਬਾਕੀ ਸਕੂਲ ਟਾਈਮ ਜਿਵੇਂ ਸਾਇੰਸ ਫੇਅਰ ਹੁੰਦੇ ਸੀ, ਸਾਇੰਸ ਫੇਅਰ ਦੇ ਵਿੱਚ ਮੈਂ ਹਿੱਸਾ ਲੈਂਦਾ ਰਿਹਾ, 2 ਵਾਰ ਪੰਜਾਬ ਜੇਤੂ ਹਾਂ ਜੀ। ਅੱਛਾ ਜੀ। ਤੇ ਕੁਛ ਪਰਿਵਾਰ ਦੇ ਮੰਨ ਲਓ ਨਾਨਾ ਨਾਨੀ ਨੇ ਪਾਲਿਆ ਸੀ, ਉਹ ਚਾਹੁੰਦੇ ਨਹੀਂ ਸੀ ਵੀ ਸਾਥੋਂ ਦੂਰ ਹੋਵੇ। ਹਾਂਜੀ। ਤੇ ਅਦਰ ਸਟੇਟ ਦੇ ਵਿੱਚ ਜਿਵੇਂ ਆਪਣੇ ਰਾਜ ਲੈਵਲ ਤੇ ਉੱਥੇ ਜਾਣਾ ਸੀ, ਉੱਥੇ ਜਾਣ ਦਾ ਮੌਕਾ ਨਹੀਂ ਮਿਲਿਆ, ਇਹ ਲਾਈਨ ਚ ਆਉਣ ਲਈ ਚੱਲ ਰਿਹਾ ਕਾਰੋਬਾਰ। ਠੀਕ ਹੈ ਜੀ, ਠੀਕ। ਹਾਂ, ਜਿਹਦੇ ਵਿੱਚ ਆਪਣਾ ਆਟੋਮੈਟਿਕ ਰੇਲਵੇ ਟਰੈਕ ਆ। ਅੱਛਾ ਜੀ। ਰੇਲ ਗੱਡੀ ਆਉਣ ਤੋਂ ਪਹਿਲਾਂ ਫਾਟਕ ਬੰਦ, ਲੰਘਣ ਦੇ ਨਾਲ ਖੁੱਲ ਜਾਂਦੇ ਸੀ। 96 ਦੇ ਵਿੱਚ ਜਿਹੜਾ ਪ੍ਰੋਜੈਕਟ ਸੀ, ਬੇਸ ਲਾਈਨ ਚ ਆਏ 96 ਤੋਂ, 99 ਦੇ ਵਿੱਚ ਉਹ ਮਾਡਲ ਬੈਸਟ ਰਿਹਾ। ਠੀਕ ਹੈ ਜੀ। ਵੀ ਆਲ ਇੰਡੀਆ ਬੈਸਟ ਰਿਹਾ ਆਟੋਮੈਟਿਕ ਰੇਲਵੇ ਟਰੈਕ। ਟਾਟੋ ਬੈਟਰੀ ਕਾਫੀ ਮਾਡਲ ਆ ਜਿਹੜੇ ਆਪਾਂ ਬਣਾਏ ਆ। ਹਾਂਜੀ। ਉਸ ਤੋਂ ਬਾਅਦ ਰੇਸ ਲਾਈਨ ਚੁਣੀ ਵੀ ਆ। ਹਾਂਜੀ, ਨਾਲ ਆ ਜੀ। ਤੇ ਬਾਈ, ਜਿਵੇਂ ਸਿਸਟਮ ਜਿਹੜਾ ਤੁਸੀਂ ਤਿਆਰ ਕਰਦੇ ਆ, ਇਹ ਤੁਸੀਂ ਖੁਦ ਹੀ ਤਿਆਰ ਕਰਦੇ ਆ, ਰੈਡੀਮੇਡ ਸਮਾਨ ਵਿੱਚੋਂ ਕੁਛ ਲੈਣੇ ਵਿੱਚ ਪਾਉਣੇ ਆ ਜਾਂ ਕੁਛ? ਅਸਲ ਵਿੱਚ ਜਿਵੇਂ ਆ ਕੰਪੋਨੈਂਟ ਆਪਾਂ ਦੇਖਦੇ ਆ, ਆਪਾਂ ਘਰ ਦਾ ਬਣਾ ਨਹੀਂ ਸਕਦੇ। ਹਾਂਜੀ। ਜਿਹੜੇ ਆ ਕੰਪੋਨੈਂਟ ਟੋਟਲ ਲੱਗੇ ਹੋਏ, ਇਹ ਮਾਰਕੀਟ ਚੋਂ ਹੀ ਲੈਣੇ ਪੈਂਦੇ ਆ। ਅੱਛਾ ਜੀ। ਪੀਸੀਬੀ ਆਪਣਾ ਆਪਦਾ ਤਿਆਰ ਆ। ਠੀਕ ਹੈ। ਪਹਿਲਾਂ ਮੈਂ ਖਾਲੀ ਪੀਸੀਬੀ ਦਿਖਾਉਣਾ ਤੁਹਾਨੂੰ। ਪਹਿਲਾਂ ਇਹ ਬੋਰਡ ਜਿਵੇਂ ਇਸ ਤਰ੍ਹਾਂ ਦਾ ਬੋਰਡ ਹੁੰਦਾ ਖਾਲੀ ਜੀ, ਜਿਹਦੇ ਵਿੱਚ ਜਿੰਨਾ ਆਪਣਾ ਡਿਜ਼ਾਈਨ ਜਿਵੇਂ ਆਪਾਂ ਨੂੰ ਲੋੜ ਆ, ਹਾਂਜੀ, ਉਸ ਹਿਸਾਬ ਤੇ ਆਪਣਾ ਕਿਰਾਇਆ ਵਾ। ਠੀਕ ਹੈ। ਜਿੱਥੇ ਕੋਈ ਕੰਪੋਨੈਂਟ ਜਿਹੜਾ ਲਾਉਣਾ, ਹਾਂਜੀ, ਉਹਦੇ ਹਿਸਾਬ ਨਾਲ ਇਹ ਬਣਿਆ ਵਾ। ਜਿਵੇਂ 2020 ਦਾ ਨਵਾਂ ਮੋਨੋ ਐਂਪਲੀਫਾਇਰ ਦਾ ਬੋਰਡ ਹੈਗਾ। ਅੱਛਾ ਜੀ। ਤੇ ਉਸ ਤੋਂ ਬਾਅਦ ਇਹਦੇ ਵਿੱਚ ਕੰਪੋਨੈਂਟ ਜਿਵੇਂ ਪੋਏ ਜਾਂਦੇ ਆ, ਜਿਵੇਂ ਹੁਣ ਇਹਦੇ ਵਿੱਚ ਕੰਪੋਨੈਂਟ ਪਰੋਏ ਵੇ ਆ, ਹਾਂਜੀ, ਆਹ ਜਿਹੜੇ ਇਹਦੇ ਵਿੱਚ ਲੱਗਣ ਵਾਲੇ ਆ, ਉਵੇਂ ਕੰਪੋਨੈਂਟ ਉਸ ਤੋਂ ਬਾਅਦ ਲੱਗਣ ਤੋਂ ਬਾਅਦ ਫਿਰ ਇਹ ਪੂਰੀ ਕਿੱਟ ਤਿਆਰ ਹੋ ਜਾਂਦੀ ਆ। ਹਾਂਜੀ। ਫਿਰ ਇਸਦਾ ਬੇਸ ਆ ਜਿਹੜਾ ਕਿ ਬਕਾਇਦਾ ਅਲਮੂਨੀਅਮ ਦਾ ਬਣਦਾ। ਇਹ ਜਿਹੜੀ ਕੰਪੋਨੈਂਟ ਦੀ ਕੁਆਲਿਟੀ ਹੈ, ਵੱਧ ਘੱਟ ਵੀ ਆਉਂਦੀ ਹੈ ਜੀ ਜਾਂ ਇੱਕ ਹੀ ਹੁੰਦੀ ਹੈ? ਵੀਰ ਜੀ, ਮਾਰਕੀਟ ਦੇ ਵਿੱਚ ਬਹੁਤ ਕੁਛ ਆਈ ਜਾਂਦਾ, ਜਿਵੇਂ ਹਲਕਾ ਵੀ ਤੇ ਵਧੀਆ ਵੀ। ਵਧੀਆ ਜੀ। ਇਹ ਪੂਰਾ ਵਧੀਆ ਕੰਪੋਨੈਂਟ ਜਿੰਨੇ ਵੀ ਹੈਗੇ ਆ, ਪੂਰੇ ਵਧੀਆ ਲੱਗੇ ਹੋਏ ਆ, ਕਪੈਸਟਰ ਵੀ ਫੁੱਲ ਵੈਲਿਊ ਦੇ ਹੈਗੇ ਆ। ਠੀਕ ਹੈ। ਬਾਕੀ ਆਪਾਂ ਬਕਾਇਦਾ ਹਰ ਚੀਜ਼ ਚੈੱਕ ਕਰਕੇ ਲਾਈਦੀ ਆ। ਅੱਛਾ ਜੀ। PF ਕਪੈਸਟਰ ਡੈਡ ਜੋ ਵੀ ਲੱਗਾ ਵਾ, ਹਾਂਜੀ, ਸਭ ਕੁਛ ਯਾਨੀ ਕਿ ਸਪੈਸ਼ਲ ਲੱਗਾ ਵਾ। ਜਿਵੇਂ ਹੁਣ ਤੁਸੀਂ ਇਹ ਦੇਖ ਸਕਦੇ ਹੋ, ਇਹਦੇ 'ਚ ਜਿਹੜਾ ਇਹ ਟਰਾਂਸਫਾਰਮਰ ਕੋਇਲ ਆ,
ਇਨਵਰਟਰ ਇੱਕ ਮਿੰਨੀ ਇਨਵਰਟਰ ਆ ਜਿਹੜਾ ਇਹਦੇ 'ਚ 12 ਵੋਲਟ ਪਿੱਛੋਂ ਆਪਾਂ ਡੈੱਕ ਤੋਂ ਬੈਟਰੀ ਤੋਂ ਸਪਲਾਈ ਦਿੰਦੇ ਹਾਂ ਇਸ ਜਗ੍ਹਾ 'ਤੇ। ਹਾਂਜੀ ਇਹ ਮੌਸਫੈਟ ਲੱਗੇ ਹੋਏ ਆ, ਇਹ ਡੈਡ ਲੱਗੇ ਹੋਏ ਆ, ਇਹਦੀ ਸਪਲਾਈ ਨੂੰ ਅਪ ਕਰਦੇ ਆ, ਠੀਕ ਹੈ, ਜਿਹੜੀ ਕਿ ਆ ਕਵੈਲ ਤੋਂ ਬਾਅਦ ਜਿਹੜੀ ਆ ਕਪੈਸਟਰਾਂ 'ਤੇ ਸਪਲਾਈ ਆ। ਹਾਂਜੀ ਇਹ 70 ਵੋਲਟ ਦੇ ਕਰੀਬ ਬਣ ਜਾਂਦੀ, 35-035। ਅੱਛਾ ਜੀ। ਇਹ ਕਵੈਲ ਵੀ ਪੂਰੀ ਹੈਵੀ ਲੱਗੀ ਹੋਈ ਆ, ਬਾਕੀ ਵਾਇਰ ਵਗੈਰਾ ਹੈਗੀ ਆ ਜਿਹੜੀ ਆਪਾਂ ਖੁਦ ਸਾਰਾ ਆਪਣਾ ਹੀ ਕਰਦੇ ਹਾਂ, ਹੱਥੇ ਹੀ ਕਰਦੇ ਹਾਂ। ਬਾਈ ਜਿੱਦਾਂ ਕਿ ਆਹ ਐਲਮੀਨੀਅਮ, ਇਹ ਤੁਹਾਡਾ ਕਿਸ ਕੰਮ ਆਉਂਦਾ ਅਤੇ ਕਿਵੇਂ ਇਸ ਨੂੰ ਤੁਸੀਂ ਯੂਜ਼ ਕਰਦੇ ਹੋ ਸਪੀਕਰ ਨੂੰ? ਇਹ ਵਿੱਚ ਜਿਹੜਾ ਹੈਗਾ ਜਿਵੇਂ ਐਂਪਲੀਫਾਇਰ ਦੀ ਆਪਣੀ ਇਹ ਕਿੱਟ ਆ, ਹਾਂਜੀ, ਇਹਦਾ ਬੇਸ ਆ। ਅੱਛਾ ਜੀ। ਜਿਵੇਂ ਹੀਟ ਨੂੰ ਰੋਟੇਟ ਕਰਨ ਵਾਸਤੇ, ਅੱਛਾ ਜੀ, ਹਿਸਾਬ ਨਾਲ ਲੱਗਦਾ ਜਿਵੇਂ ਇਹ ਆਪਣਾ ਹੈਗਾ 16 mm, ਉਹ 12 mm ਐਂਪਲੀਫਾਇਰ ਦੇ ਜਾਣੀ ਕਿ ਕਪੈਸਿਟੀ ਦੇ ਮੁਤਾਬਕ, ਜਿਵੇਂ ਉਹਦੀ ਵਾਟਰ ਦਾ ਜਿਵੇਂ ਉਹਦਾ ਲੋਡ ਆ ਉਹਦੇ ਮੁਤਾਬਕ ਪਤਲਾ ਮੋਟਾ ਲੱਗਦਾ ਹੈ। ਅੱਛਾ ਜੀ। ਉਸ ਤੋਂ ਬਾਅਦ ਪਹਿਲਾਂ ਇਹ ਅਲਮੋਨੀਅਮ ਮਾਸਟਰ ਆ, ਉਸ ਤੋਂ ਬਾਅਦ ਇਹਦੇ ਥੱਲੇ ਲੱਗਦਾ। ਅੱਛਾ ਜੀ। ਇਹਦਾ ਕੰਮ ਵੀ ਹੀਟ ਨੂੰ ਰੋਟੇਟ ਕਰਨਾ ਹੀ ਆ, ਵੀ ਇਹਦੇ ਵਿੱਚ ਹਵਾ ਜਿਹੜੀ ਆ ਕਰਾਸਿੰਗ ਉਹ ਮਿਲਦੀ ਰਹਿੰਦੀ ਆ। ਜੋ ਵੀ ਇਹਦੀ ਮਨਿਆਤ ਆ ਜੀ, ਬੇਸ ਨਾਲ ਹੀ ਬਣਨੀ ਆ, ਅਲਮੋਨੀਅਮ ਨਾਲ ਹੀ ਬਣਨੀ ਆ। ਜਿਹੜਾ ਬੇਸ ਆ ਜੀ ਫੁੱਲ ਹੈਵੀ ਆ, ਨਿੱਗਰ ਆ। ਇਹ ਕੰਮ ਕਿੱਥੇ ਆਉਂਦਾ? ਪਹਿਲਾਂ ਇਹਦਾ ਜਿਹੜਾ ਕੰਮ ਹੈਗਾ ਵੱਡੇ ਜਿਹੜੇ ਬਿਜਲੀ ਘਰ ਆਪਣੇ, ਹਾਂਜੀ, ਉਹਨਾਂ ਦੇ ਵਿੱਚ ਇਹ ਸ਼ੀਟ ਵਰਤੀ ਜਾਂਦੀ ਆ, ਜਾਣੀ ਕਿ ਕਰੰਟ ਨੂੰ ਪਾਸ ਕਰਨ ਵਾਸਤੇ। ਠੀਕ ਹੈ ਜੀ। ਜਿਹੜੀ ਕਿ ਪੂਰੀ ਵਧੀਆ, ਪਤਾ ਨਹੀਂ ਕਿੰਨੀ ਕੁ ਟੈਂਪਰੇਚਰ, ਕਿੰਨੀ ਕੁ ਇਹਦੀ ਐਕੂਰੇਸੀ ਹੋਊਗੀ ਜਿੱਥੋਂ ਦੀ ਇਹ ਪਾਸ ਹੋ ਕੇ ਆਉਂਦੀ ਆ। ਤੇ ਆਪਾਂ ਇਹਨੂੰ ਬਣਾ ਰਹੇ ਹਾਂ ਬੇਸ ਐਂਪਲੀਫਾਇਰ ਦਾ ਰੋਟੇਟ ਹੋਣ ਵਾਸਤੇ। ਜਿਵੇਂ ਤੁਸੀਂ ਦੇਖਿਆ ਹੋਣਾ ਗੱਡੀ ਦਾ ਐਂਪ ਹੁੰਦਾ, ਹਾਂਜੀ ਹਾਂਜੀ, ਉਹਦੀ ਬਾਡੀ ਵੀ ਅਲਮੋਨੀਅਮ ਦੀ ਬਣੀ ਹੁੰਦੀ, ਹਾਂਜੀ, ਬਸ ਉਸ ਚੀਜ਼ ਮੁਤਾਬਕ ਆ। ਠੀਕ ਹੈ। ਬਾਕੀ ਕੁਛ ਟ੍ਰੈਂਡ ਚੱਲਿਆ ਜੀ ਅੱਜ ਕੱਲ੍ਹ ਮਾਰਕੀ ਵਾਲਾ ਜਾਂ ਢਲਾਈ ਵਾਲਾ, ਹਾਂਜੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਰੇਤ ਦੇ ਵਿੱਚ ਢਲਾਈ। ਅੱਛਾ ਜੀ। ਹਾਂ ਦੇਖੋ ਜੀ, ਹਾਂਜੀ ਹਾਂਜੀ, ਇਹ ਕੰਮ ਵਿੱਚ ਜੀ 2013 ਦੇ ਵਿੱਚ ਜਦੋਂ ਆਪਣੀ ਅਰਾਧਿਆ ਨਾਲ ਟਾਈਅਪ ਸੀਗਾ, ਅੱਛਾ ਜੀ, ਉਦੋਂ ਆਪਾਂ ਕੀਤਾ ਸੀ। ਹਾਂਜੀ। ਇਹ ਕੰਮ ਉਨਾ ਖਰਾ ਨਹੀਂ ਗਾ, ਹਾਂਜੀ, ਜਾਣੀ ਕਿ ਪੁੱਲ ਆਏ। ਠੀਕ ਹੈ। ਇਹਦੇ ਵਿੱਚ ਹੀਟ ਨੂੰ ਪੂਰਾ ਰੋਟੇਟ ਨਹੀਂ ਕਰਦਾ। ਅੱਛਾ ਜੀ। ਮੰਨ ਲਓ ਏ ਸੀ ਨੂੰ ਆਪਾਂ ਇਸ ਜਗ੍ਹਾ ਤੋਂ ਗਰਮ ਕਰਾਂਗੇ, ਹਾਂਜੀ, ਤੇ ਇੱਕ ਮਿੰਟ ਦੇ ਵਿੱਚ ਵਿੱਚ ਇਹ ਸਾਰਾ ਜਿਹੜਾ ਇਹਦਾ ਟੈਂਪਰੇਚਰ ਆ ਸਾਰੀ ਸ਼ੀਟ ਦਾ ਇੱਕੋ ਜਿਹਾ ਹੋਜੂਗਾ। ਜੇ ਠੰਡੀ ਹੈ ਤਾਂ ਸਾਰੀ ਠੰਡੀ ਆ, ਜੇ ਗਰਮ ਆ ਤਾਂ ਸਾਰੀ ਠੰਡੀ ਆ। ਅੱਛਾ ਜੀ। ਇਹਦੇ ਵਿੱਚ ਘਾਟ ਇਹੀ ਆ ਵੀ ਜਿੱਥੇ ਗਰਮ ਹੁੰਦੀ ਆ ਉਹੀ ਜਗ੍ਹਾ ਤੋਂ ਗਰਮ ਹੁੰਦੀ, ਦੂਜੀ ਜਗ੍ਹਾ ਤੇ ਗਰਮ ਨਹੀਂ ਹੁੰਦੀ। ਠੀਕ ਹੈ। ਐਂਪਲੀਫਾਇਰ ਸਸਤਾ ਜ਼ਰੂਰ ਬਣਦਾ ਹੈ, ਹਾਂਜੀ, ਪਰ ਮੁਨਿਆਦ ਨਹੀਂ। ਮੁਨਿਆਦ ਸ਼ੁਰੂਆਤ ਆਪਾਂ ਕੀਤੀ ਸੀ, ਅੱਛਾ ਜੀ, ਪਰ ਇਹ ਪਾਸ ਨਹੀਂ ਹੋਇਆ। ਕਿੰਨਾ ਟਾਈਮ ਕੀਤਾ ਜੀ ਇਹ ਕੰਮ? ਇਹ 13 ਦੇ ਵਿੱਚ ਸ਼ੁਰੂਆਤ ਕੀਤੀ ਸੀ, 17 ਸਾਰਾ ਐਂਪਲੀਫਾਇਰ ਬਣਾਏ ਸੀ, ਬੁਕਸ ਪੈਣ ਤੇ ਫਿਰ ਆਪਾਂ ਇਹ ਕੰਮ ਨੂੰ ਰੋਕਤਾ ਸੀ। ਅੱਛਾ ਜੀ। ਤੇ ਹੁਣ ਆਪਾਂ ਸਾਰਾ ਇਹਦੇ 'ਚ ਹੀ ਕਰ ਰਹੇ ਹਾਂ ਜਿੰਨੇ ਵੀ ਐਂਪਲੀਫਾਇਰ ਹੈਗੇ ਆ। ਠੀਕ ਹੈ। ਆਪਣੇ ਉਹ ਸ਼ੀਟ ਦੇ ਨਾਲ ਮਿਹਨਤ ਬਹੁਤ ਆਈ ਖੈਰ ਇਹਤੇ, ਆ ਉਸ ਤੋਂ ਬਾਅਦ ਪੂਰਾ ਤਿਆਰ ਆਈ ਐਂਪਲੀਫਾਇਰ। ਅੱਛਾ ਜੀ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਟਰਾਂਸਫਾਰਮ ਦੀ, ਹਾਂਜੀ, ਕਪੈਸਟਰਾਂ ਦੀ, ਇਹਦੇ ਵਿੱਚ ਜੀ ਜਿਵੇਂ ਆਪਾਂ ਕਿੱਟ ਲੱਗੀ ਵੀ ਆ ਸਪੀਕਰਾਂ ਵਾਸਤੇ, ਮਗਰ ਇਹਦੇ ਪੂਰਾ ਹਾਈ ਸਪੀਡ ਜਿਹੜਾ ਹੈਗਾ ਉਹ ਫੈਨ ਲੱਗਾ ਵਾ, ਪੱਖਾ ਵੀ ਜਾਣੀ ਕਿ ਪੂਰਾ ਵਧੀਆ ਅਤੇ ਪੂਰੀ ਸਪੀਡ ਵਾਲਾ, ਜਾਣੀ ਕਿ ਜਿਹੜੀ ਇਹਦੀ ਹਵਾ ਅੰਦਰਲੀ ਗਰਮ ਹਵਾ ਉਹਨੂੰ ਬਾਹਰ ਕੱਢਦਾ। ਅੱਛਾ ਜੀ। ਫਿਰ ਇਹਦੇ ਵਿੱਚ ਪੂਰਾ ਐਂਪਲੀਫਾਇਰ ਆ, ਕੋਈ ਵਾਧੂ ਤੋਂ ਐਂਪ ਨਹੀਂ ਲਾਉਣਾ ਪੈਂਦਾ, ਕੋਈ ਆਪਾਂ ਨੂੰ ਪਲੇਅਰ ਨਹੀਂ ਲਾਉਣਾ ਪੈਂਦਾ, ਨਾ ਜਿਵੇਂ ਗੱਡੀ ਵਾਲਾ ਪਲੇਅਰ ਲਾਉਣੇ ਜਾਂ ਗੱਡੀ ਵਾਲਾ ਐਂਪ ਲਾਉਣੇ ਆ। ਹਾਂਜੀ। ਉਹ ਇਹਦੇ ਵਿੱਚ ਕੋਈ ਵੀ ਜ਼ਰੂਰਤ ਨਹੀਂ ਪੈਂਦੀ। ਠੀਕ ਹੈ ਜੀ। ਬਲਿਊਟੂਥ ਕਾਰਡ ਆਈ, ਔਕਸ ਲੱਗ ਜਾਂਦੀ ਆ, ਮੈਮਰੀ ਕਾਰਡ ਲੱਗਦਾ, ਬਾਕੀ ਇਹਦੇ 'ਚ ਬਾਸਟਰ ਅਲੱਗ ਅਲੱਗ ਕੰਟਰੋਲ ਆ, ਆਪਦੀ ਇੱਛਾ ਮੁਤਾਬਕ ਆਪਾਂ ਬੇਸ ਕਰ ਸਕਦੇ ਹਾਂ, ਹਾਂਜੀ ਹਾਂਜੀ, ਆਪਦੀ ਇੱਛਾ ਮੁਤਾਬਕ ਆਵਾਜ਼ ਕਰ ਸਕਦੇ ਹਾਂ। ਠੀਕ ਹੈ ਜੀ। ਇਹ ਵੋਲੀਅਮ ਆ, ਮਾਸਟਰ ਆ, ਸੁਪਰ ਬਾਸ ਕੀ ਆ? ਇਹ ਸੁਪਰ ਬਾਸ ਆ ਜੀ, LPF, ਜਿਵੇਂ ਵੂਫਰਾਂ ਦੇ ਵਿੱਚ ਆਵਾਜ਼ ਲਿਆਉਣੀ ਆ ਜਾਂ ਨਹੀਂ ਲਿਆਉਣੀ। ਅੱਛਾ ਜੀ। ਇਹਦਾ ਹੁਣ ਜਿਹੜੀ ਸੈਟਿੰਗ ਆ ਅੰਦਰ ਕਰਕੇ ਛੱਡੀ ਵੀ ਆ, ਕੁਛ ਵੀਰਾਂ ਤੋਂ ਉਹਦੀ ਐਡਜਸਟਮੈਂਟ ਜਿਹੜੀ ਹੁੰਦੀ ਸੀ, ਕੁਛ ਤੋਂ ਨਹੀਂ ਹੁੰਦੀ ਸੀ, ਫਿਰ ਇਹਦੀ ਸੈਟਿੰਗ ਅੰਦਰ ਹੀ ਕਰ ਦਿੱਤੀ ਆ। ਇਹ ਪੇਟੀ ਆ ਜੀ ਆਪਣੀ, ਜਿਹੜੀ ਕਿ ਇੱਕ ਪੂਰੀ ਵਧੀਆ ਪਲਾਈ ਦੀ ਬਣੀ ਹੋਈ ਆ, 19 mm ਦੀ ਜਿਹੜੀ ਇਹਨੂੰ ਪਲਾਈ ਲੱਗੀ ਹੋਈ ਆ।
ਇਹ ਤੁਸੀਂ ਦੇਖ ਸਕਦੇ ਹੋ। ਬਾਕੀ ਇਹਦੇ ਉੱਤੇ ਇੱਕ ਸ਼ੀਟ ਅਲਮੂਨੀਅਮ ਦੀ ਚੜੀ ਵੀ ਆ ਜਿਹੜੀ ਇਹਨੂੰ ਵਾਟਰਪਰੂਫ ਕਰਦੀ ਹੈ, ਯਾਨੀ ਕਿ ਮੀਂਹ ਕਣੀ ਸੈੱਲ ਤੋਂ ਬਚਾਉਂਦੀ ਆ। ਬਾਕੀ ਜਿਹੜੇ ਸਪੀਕਰ ਆ ਉਹ ਪੂਰੇ ਹੈਵੀ ਕੁਆਲਿਟੀ ਦੇ ਲੱਗੇ ਹੋਏ ਆ। ਸਪੀਕਰ ਇਹਦੇ ਵਿੱਚ ਸਪੀਕਰ ਡਿਮਾਂਡ ਦੇ ਮੁਤਾਬਕ ਸਪੀਕਰ ਲੱਗਦੇ ਆ ਵੀਰੇ, ਜਿਵੇਂ ਆਪਣੇ ਸਾਹਮਣੇ ਪੇਟੀ ਪਈ ਹੈ ਅਤੇ 7 ਸਪੀਕਰ ਆ, ਦੋ ਦੋ ਸਾਈਡਾਂ 'ਤੇ ਦੋਨੀ ਪਾਸੇ, ਦੋ ਨੀਚੇ ਇੱਕ ਸਾਹਮਣੇ, 7 ਸਪੀਕਰ ਆ, ਦੋ ਵੱਡੇ ਸਬਵੂਫਰ ਆ। ਇੱਕ ਬਾਈ ਜਿਵੇਂ ਕਿ ਸਪੀਕਰਾਂ ਦੇ ਵਿੱਚ ਲਾਈਟਾਂ ਲੱਗਦੀਆਂ ਵਾ ਐਲਈਡੀ, ਹਾਂਜੀ ਉਹਨਾਂ ਦਾ ਟ੍ਰੈਂਡ ਕਾਫੀ ਜ਼ਿਆਦਾ ਆ, ਤੁਸੀਂ ਆਪਾਂ ਵੀ ਲਗਾਉਣੇ ਉਹ ਚੀਜ਼? ਬਿਲਕੁਲ ਵੀਰ ਜੀ, ਉਹਦੇ ਵਿੱਚ ਯਾਨੀ ਕਿ ਪਹਿਲ ਕਰਨ ਵਾਲੇ ਆਪਾਂ ਹੀ ਆ, ਮਲਟੀ ਕਲਰ ਦੇ ਵਿੱਚ ਪਹਿਲ ਕਲਰ ਕਰਨ ਵਾਲੇ। ਅੱਛਾ ਜੀ। ਆਮ ਜਿਵੇਂ ਸਾਰੇ ਸਪੀਕਰਾਂ ਦੇ ਵਿੱਚ ਲਾਈਟਾਂ, ਉਹ ਵੀ ਸ਼ੁਰੂਆਤ ਕੀਤੀ ਵੀ ਆਪਣਾ ਕੰਮ ਪਹਿਲਾਂ ਕਾਫੀ ਟਾਈਮ ਤੋਂ ਚੱਲ ਰਿਹਾ, ਉਸ ਤੋਂ ਬਾਅਦ ਦੇਖੋ ਦੇਖ ਕੰਮ ਚੱਲ ਪਿਆ। ਬਾਕੀ ਇਹਦੇ ਵਿੱਚ ਜਿਹੜੀਆਂ ਹੁਣ ਆਪਾਂ ਵਾਇਰਿੰਗ ਹੋ ਰਹੀ ਹੈ ਇਹ ਮਲਟੀ ਕਲਰ ਦੀ ਹੋ ਰਹੀ ਆ, ਵੀ ਬੇਸ ਤੇ ਜਿਹੜੀ ਹੈਗੀ ਆ ਉਹ ਕਲਰ ਚੇਂਜ ਹੋਣਗੇ ਜਦੋਂ ਬੇਸ ਆਊਗੀ। ਟੋਟਲ ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਚਲਾ ਕੇ ਦਿਖਾ ਦਿੰਦੇ ਕਿਸ ਤਰ੍ਹਾਂ ਉਹ ਕੰਮ ਕਰਦੀ ਆ। ਇਹਦੇ ਵਿੱਚ ਜਿਹੜੇ ਹੋਲ ਦਿੱਤੇ ਗਏ ਕਾਹਦੇ ਵਾਸਤੇ ਆ ਜੀ? ਇਹ ਜਿਹੜੇ ਵੀਰੇ ਹੋਲ ਆ ਇੱਥੇ ਬਕਾਇਦਾ ਏਅਰ ਪੈਪ ਪੈਣੇ ਆ, ਜਿਹੜਾ ਪੇਟੀ ਦਾ ਪ੍ਰੈਸ਼ਰ ਆ ਹਾਂਜੀ ਪ੍ਰੈਸ਼ਰ ਨੂੰ ਬਾਹਰ ਕੱਢਣ ਵਾਸਤੇ। ਸਬਵੂਫਰ ਜਦੋਂ ਆਪਦੀ ਬੇਸ ਦਾ ਕੰਮ ਕਰਦਾ ਬੇਸ ਆਉਂਦੀ ਆ ਹਾਂਜੀ, ਆਮ ਕੁਛ ਏਰੀਆ ਦੇ ਵਿੱਚ ਜਾਂ ਝਰੀ ਵਾਲੀ ਪੇਟੀ ਦਾ ਰਿਵਾਜ਼ ਸੀ ਜਿਹੜੀ ਕਿ ਗੱਡੀਆਂ ਦੇ ਵਿੱਚ ਕਾਮਯਾਬ ਸੀ। ਅੱਛਾ ਜੀ। ਝਰੀ ਵਾਲੀ ਪੇਟੀ ਤੁਸੀਂ ਦੇਖਿਆ ਹੋਣਾ, ਪੇਟੀ ਦੇ ਵਿੱਚ ਝਰੀ ਹੁੰਦੀ ਸੀ ਗੱਡੀ ਦੇ ਵਿੱਚ, ਆਮ ਬੋਕਸ ਆਪਣੇ ਗੱਡੀਆਂ 'ਚ ਲੱਗਦੇ ਸੀ, ਉਹ ਟਰੈਕਟਰ ਦੇ ਨਹੀਂ ਕਾਮਯਾਬ ਆ, ਟਰੈਕਟਰ ਦੇ ਉਹਦੇ ਨਾਲ ਫਰਫਰ ਦੀ ਆਵਾਜ਼ ਆਉਂਦੀ ਆ। ਇਹ ਜਿਹੜਾ ਏਅਰ ਪਾਈਪ ਹੈਗੇ ਆ ਇਹ ਲੋਡ ਮੁਤਾਬਕ ਪੇਟੀ ਦੇ ਵਿੱਚ ਲੱਗਦੇ, ਜਿਵੇਂ ਤੁਸੀਂ ਦੇਖ ਸਕਦੇ ਪੇਟੀ ਦੇ ਵਿੱਚ ਆਪਾਂ ਨੂੰ 4 ਦੀ ਲੋੜ ਹੋਊਗੀ। ਠੀਕ ਹੈ ਜੀ। ਉਸ ਹਿਸਾਬ 'ਤੇ ਜਿਹੜੀ ਇਹਦੀ ਬੇਸ ਆ ਪ੍ਰੋਪਰ ਢੰਗ ਨਾਲ ਬਾਹਰ ਆਉਂਦੀ ਆ। ਇਹ ਏਅਰ ਪਾਈਪ ਹੈਗਾ 1.25 ਇੰਚੀ ਦਾ। ਅੱਛਾ ਜੀ। ਬਾਕੀ ਲੰਬਾਈ ਆਪਾਂ ਆਪਦੇ ਮੁਤਾਬਕ ਵੱਧ ਘੱਟ, ਜਿਵੇਂ ਅਸੀਂ 8 ਇੰਚ ਵੀ ਲਾਉਣੇ ਆ, 9 ਵੀ ਲਾਉਣੇ ਆ, 5 ਦੀ ਵੀ ਲੋੜ ਪੈਂਦੀ ਆ ਸਾਈਜ਼ ਮੁਤਾਬਕ, ਜਿਹੜਾ ਕਿ ਇਹ ਵੀ ਆਪਾਂ ਆਪ ਤਿਆਰ ਕਰਦੇ ਹਾਂ। ਅੱਛਾ ਜੀ। ਜਿਹੜੀ ਇਹਦੀ ਬੈਂਡ ਵਗੈਰਾ ਹੈਗਾ ਇਹ ਸਾਰਾ ਆਪਾਂ ਆਪ ਹੱਥੀ ਕਰਦੇ ਹਾਂ, ਜਿਵੇਂ ਤੁਹਾਡੇ ਸਾਹਮਣੇ ਪੇਟੀ ਬਣ ਰਹੀ ਆ। ਹਾਂਜੀ। ਉਸ ਤੋਂ ਬਾਅਦ ਇਹ ਪਾਈਪਾਂ ਦੀ ਫਿਟਿੰਗ ਹੋ ਜੂਗੀ ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਜੀ ਇੱਥੇ ਜੋ ਸਪੀਕਰ ਲੱਗਦੇ ਜੋ ਆਪਣੇ ਸਿੱਟਾਂ ਦੇ ਵਿੱਚ ਬਾਈ ਜੀ ਲਗਾਉਂਦੇ ਆ, ਤੇ ਦਿਖਾਉਣਾ ਛੋਟੇ ਸਪੀਕਰ ਤੋਂ ਲੈ ਕੇ ਵੱਡੇ ਕਿੱਥੋਂ ਤੱਕ ਜਿਹੜੇ ਸਭ ਉੱਪਰ ਲੱਗਦੇ ਆ, ਤੇ ਬਾਈ ਜੀ ਆਪਾਂ ਨੂੰ ਦੱਸਣਗੇ ਇਹਦੇ ਬਾਰੇ ਜਾਣਕਾਰੀ ਦੇਣਗੇ ਜੀ। ਹਾਂਜੀ ਬਾਈ ਜੀ ਦੱਸੋ ਜੀ ਕਿੰਨੇ ਇੰਚੀ ਹੈ ਜੀ ਇਹ? 15 ਇੰਚੀ ਦਾ ਸਭ ਉੱਪਰ ਆ ਜੀ। ਅੱਛਾ ਜੀ। ਜਿਹੜਾ ਇਹਦਾ ਮੈਗਨਟ ਆ ਉਹ ਡਬਲ 155 mm। ਹਾਂਜੀ। ਇਹਦੇ 'ਚ ਵਾਈ ਸਕੁਐਲ 2 ਇੰਚੀ ਅਤੇ 2.5 ਇੰਚੀ ਦੋ ਪ੍ਰਕਾਰ ਦੇ ਹੁੰਦੇ ਆ, 2 ਇੰਚੀ ਵਾਈ ਸਕੁਐਲ ਵੀ ਅਤੇ 2.5 ਇੰਚੀ ਵੀ। ਅੱਛਾ ਜੀ। ਇਹ 15 ਇੰਚੀ ਦੇ ਵਿੱਚ ਹੈਗਾ ਜੀ, ਇਹ 10 ਇੰਚੀ ਦੇ ਵਿੱਚ ਹੈਗਾ, ਇਹ 12 ਦੇ ਹੈਗੇ ਆ, ਇਹ 8 ਦੇ ਹੈਗੇ ਆ, ਜਿਹੜੇ ਆਪਣੇ ਕੋਲ ਕੰਪਨੀ ਦੇ ਆਉਂਦੇ ਆ ਛੋਟੇ। ਹਾਂਜੀ। 6 ਦੇ ਵੀ ਕੰਪਨੀ ਦੇ ਆਉਂਦੇ ਆ। ਹਾਂਜੀ। ਉਹ ਜਿਵੇਂ ਗੱਟਿਆਂ ਦੇ ਵਿੱਚ ਪੈਕਿੰਗ ਆ ਬਾਹਰ ਵੀ ਪਏ ਆ। ਇਹਦੀ ਪੇਟੀਆਂ ਪੇਟੀ ਫੁੱਲ ਵਾਟਰਪਰੂਫ ਹੁੰਦੀ ਹੈ ਜੀ। ਅੱਛਾ ਜੀ। ਜਿੰਨਾ ਚਿਰ ਅੜਦੀ ਨਹੀਂ ਉਨਾ ਚਿਰ ਟੁੱਟਦੀ ਨਹੀਂ ਜੀ। ਠੀਕ ਹੈ ਜੀ। ਜਦੋਂ ਮੰਨ ਲਓ ਟਰੈਕਟਰ ਕਿਤੇ ਲੱਗੂਗਾ ਅੜੂਗੀ ਉਹਦੇ ਟੁੱਟੂਗੀ। ਬਾਕੀ ਇਹਦੇ ਵਿੱਚ ਪੈਨ ਡਰਾਈਵ ਆਪਸ਼ਨ ਹੈਗੀ ਜੀ, ਅੰਦਰ ਬਾਹਰ ਵੀ ਉੱਪਰ ਨਟ ਲੱਗੇ ਆ 3 ਖੋਲ ਕੇ ਆਪਾਂ ਪੈਨ ਡਰਾਈਵ ਅੰਦਰ ਕਰ ਸਕਦੇ ਹਾਂ, ਬਾਹਰ ਕਰ ਸਕਦੇ ਹਾਂ। ਇਹਦੇ 'ਚ ਏਅਰ ਪਾਈਪ ਆ, ਇਹਦੇ ਹੋਲ ਆ ਜਿਹੜੇ ਪਹਿਲਾਂ ਹੋਏ ਹੋਏ ਆ। ਹਾਂਜੀ। ਨਟ ਲੱਗਣੇ ਆ ਸਿਰਫ ਬਾਹਰੋਂ, ਕੋਈ ਅੰਦਰ ਆਪਾਂ ਨੂੰ ਇਹ ਨਹੀਂ ਸਪੀਕਰ ਵਗੈਰਾ ਖੋਲਣ ਦੀ ਕੋਈ ਲੋੜ ਨਹੀਂ। ਠੀਕ ਹੈ। ਸਿੱਧਾ ਉਸੇ ਤਰ੍ਹਾਂ ਹੀ ਕਰ ਜਾਣਾ, ਨਟ ਲੱਗੇ ਉਹਨਾਂ ਦੇ। ਹੁਣ ਐਮਪਲੀਫਾਇਰ ਤੁਹਾਨੂੰ ਚਲਾ ਕੇ ਦਿਖਾਉਣੇ ਆ ਜੀ, ਪਰ ਪਲੀਜ਼ ਜੇ ਇਹਦੀ ਕੁਆਲਿਟੀ ਚੈੱਕ ਕਰਨੀ ਹੈ, ਤੁਸੀਂ ਸਹੀ ਚੈੱਕ ਕਰਨੀ ਆ, ਤਾਂ ਹੈੱਡਫੋਨ ਜ਼ਰੂਰ ਲਾਓ।
ਸਿਸਟਮ ਚਲਾ ਕੇ ਦੇਖਿਆ ਤੇ ਯਾਰ ਇਹਨੂੰ ਸੋਨੀ ਦੇ ਦੋ ਸਬਵੂਫਰ ਨਾਲ 6 ਇੰਚੀ ਦੇ 5 ਸਪੀਕਰ, ਜਿਵੇਂ ਇੱਕ ਸਾਹਮਣੇ ਦੋ ਨੀਚੇ ਉਹ ਪਾਸਾ ਘੁੰਮ ਕੇ ਥੱਲੇ ਆਏ ਨਾ, ਦੋ ਦੋ ਸਾਈਡਾਂ ਤੇ 5 ਸਪੀਕਰ ਆ, ਦੋ ਸਬਵੂਫਰ ਆ ਰੀਨਲ ਸੋਨੀ ਦੇ। ਹੁਣ ਤੁਹਾਨੂੰ ਚਲਾ ਕੇ ਦਿਖਾਉਣਾ ਜੀ ਆਪਾਂ 15 ਇੰਚੀ ਸਿਸਟਮ, 16 ਨਹੀਂ 15 ਹੁੰਦਾ ਜੀ, ਜਿਵੇਂ ਹੁਣ ਜਗਦੀਆਂ ਪਈਆਂ ਜੀ, ਜਦੋਂ ਪਲੇ ਹੋਊਗਾ ਇਹਨਾਂ ਦੇ ਕਲਰ ਜਿਹੜੇ ਅਗਰ ਪੂਰਾ ਸਿਸਟਮ ਚਾਹੀਦਾ ਜਿੱਥੇ ਤਾਂ ਬੱਸ ਦੁਆਰਾ ਸਿੱਧੀ ਮਤਲਬ ਸਰਵਿਸ ਹੈਗੀ ਆ, ਸਿੱਧੀ ਬੱਸ ਜਾਂਦੀ ਉੱਥੇ ਵੀ ਜਾ ਉੜੂਗਾ, ਬਾਕੀ ਕੁਛ ਵੀਰ ਜਿਹੜੇ ਹੈਗੇ ਆ ਉਹ ਆ ਕੇ ਲੈ ਕੇ ਜਾਂਦੇ ਆ, ਜਿਵੇਂ ਟ੍ਰੇਨ ਤੇ ਆ ਜਾਂਦੇ ਆ, ਇਧਰੋਂ ਸਟੇਸ਼ਨ ਤੱਕ ਆਪਾਂ ਪਹੁੰਚ ਕਰ ਦਿੰਦੇ ਆ, ਜਿਵੇਂ ਆਪਾਂ ਨੂੰ ਫਿਰੋਜ਼ਪੁਰ ਪੈਂਦਾ ਹੈ, ਮੋਗਾ ਪੈਂਦਾ ਜਾਂ ਲੁਧਿਆਣਾ ਪੈਂਦਾ, ਠੀਕ ਹੈ ਜੀ, ਤੇ ਉਸ ਤਰ੍ਹਾਂ ਵੀ ਜਾ ਵੜਦਾ, ਜਾਂ ਬਹੁਤ ਸਾਰੇ ਵੀਰ ਮੰਗਾਉਂਦੇ ਆ ਮਸ਼ੀਨਾਂ ਵਾਲਿਆਂ ਤੋਂ, ਜਿਨ੍ਹਾਂ ਦੀ ਜਾਣ ਪਛਾਣ ਵਾਲੇ ਪੰਜਾਬੀ ਪੰਜਾਬ ਚ ਵਸੇ ਵੇ ਉਹਨਾਂ ਕੋਲੇ ਪਹੁੰਚਦੇ ਆ, ਹਾਂਜੀ ਹਾਂਜੀ, ਤੇ ਉਹ ਆਪਦੇ ਦੋਸਤਾਂ ਤੋਂ ਕਹਿ ਕੇ ਆਪਣੇ ਤੋਂ ਮੰਗਵਾ ਵੀ ਲੈਂਦੇ ਆ, ਠੀਕ ਹੈ, ਤੇ ਬਾਕੀ ਜਿਹੜਾ ਬੱਸ ਦਾ ਸਫ਼ਰ ਹੈ ਜਿੱਥੇ ਬੱਸ ਸਿੱਧੀ ਜਾਂਦੀ ਆ ਉੱਥੇ ਆਪਾਂ ਪਹੁੰਚਾ ਦਿੰਦੇ ਹਾਂ, ਅੱਜ ਆਪਾਂ ਦੋ ਸਿਸਟਮ ਭੇਜਣੇ ਆ। ਤੇ ਵੀਰ ਜੀ ਆਪਣੀ ਜਿਹੜੀ ਲੋਕੇਸ਼ਨ ਹੈ ਕੀ ਹੈ ਜੀ? ਲੋਕੇਸ਼ਨ ਵੀਰ ਜੀ ਹੋਲਾਂ ਵਾਲੀ ਆਪਣਾ ਪਿੰਡ ਆ, ਹਾਂਜੀ, ਜਿਹੜਾ ਕਿ ਤਲਵੰਡੀ ਭਾਈ ਤੋਂ 14 ਕਿਲੋਮੀਟਰ, ਹਾਂਜੀ, ਜੀਰੇ ਤੋਂ 17 ਕਿਲੋਮੀਟਰ, ਫਿਰੋਜ਼ਪੁਰ ਤੋਂ 26 ਕਿਲੋਮੀਟਰ, ਅਤੇ ਬਾਕੀ ਜਿਹੜੇ ਮੇਨ ਸ਼ਹਿਰ ਹੈਗੇ ਆ ਜਿਵੇਂ ਲੁਧਿਆਣਾ ਆਪਾਂ ਨੂੰ 100 ਕਿਲੋਮੀਟਰ ਪੈਂਦਾ, 100 ਹੀ ਜਲੰਧਰ ਆ ਜੀ, 100 ਹੀ ਅੰਮ੍ਰਿਤਸਰ ਆ, 100 ਹੀ ਬਠਿੰਡਾ, ਅਤੇ ਜੇ ਆਪਣਾ ਵਾਹ ਲਾਹੌਰ ਨਾ ਹੁੰਦਾ ਤਾਂ 104 ਕਿਲੋਮੀਟਰ ਲਾਹੌਰ ਆ ਜੀ ਆਪਣੇ ਤੋਂ, ਠੀਕ ਹੈ ਜੀ, ਵੀ ਆਪਾਂ ਸੈਂਟਰ 'ਚ ਕਹਿ ਸਕਦੇ ਸਾਰੇ ਸ਼ਹਿਰਾਂ ਦੇ। ਬਾਕੀ ਆਪਣੀ ਜੀ ਗੂਗਲ ਮੈਪ 'ਤੇ ਲੋਕੇਸ਼ਨ ਹੈਗੀ ਆ ਚਹਿਲ ਹੋਲਾਂ ਵਾਲੀ, ਤਾਂ ਤੁਸੀਂ ਸਰਚ ਕਰ ਸਕਦੇ ਹੋ, ਇਹ ਹੈਗਾ ਜੀ ਚਹਿਲ ਹੋਲਾਂ ਵਾਲੀ, ਇਹ ਆਪਣਾ ਕੰਟੈਕਟ ਨੰਬਰ ਆ। ਬਾਕੀ ਤੁਸੀਂ ਗੂਗਲ ਮੈਪ 'ਤੇ ਸਰਚ ਮਾਰਨੀ ਆ ਇਹਨਾਂ ਸਪੈਲਿੰਗਾਂ 'ਤੇ, ਜਿਵੇਂ ਚਹਿਲ ਹੋਲਾਂ ਵਾਲੀ 'ਤੇ ਸਰਚ ਮਾਰ ਕੇ ਆਪਣੀ ਜਿਹੜੀ ਕਿ ਲੋਕੇਸ਼ਨ ਮਿਲ ਜੂਗੀ, 1420 50 ਪਿੰਨ ਕੋਡ ਆ ਜੀ। ਅਤੇ ਬਾਕੀ ਹੋਰ ਵੀਡੀਓ ਦੇਖਣ ਵਾਸਤੇ ਤੁਸੀਂ ਆਪਣੇ ਯੂਟਿਊਬ 'ਤੇ ਜੇ ਵੀਡੀਓ ਦੇਖਦੇ ਹਾਂ ਤਾਂ ਚਹਿਲ ਹੋਲਾਂ ਵਾਲੀ 'ਤੇ ਸਰਚ ਮਾਰ ਲਓ, ਜੇ ਤੁਸੀਂ ਫੇਸਬੁੱਕ 'ਤੇ ਹੈਗੇ ਹੋ ਫੇਸਬੁੱਕ 'ਤੇ ਵੀ ਆਪਣਾ ਪੇਜ ਚਹਿਲ ਇਲੈਕਟ੍ਰੋਨਿਕ ਹੋਲਾਂ ਵਾਲੀ ਦੇ ਨਾਮ 'ਤੇ ਹੈਗਾ, ਉੱਥੇ ਤੁਸੀਂ ਆਪਣੀਆਂ ਵੀਡੀਓ ਦੇਖ ਸਕਦੇ ਹੋ। ਬਾਕੀ ਕਿਸੇ ਵੀ ਪ੍ਰਕਾਰ ਦਾ ਸਿਸਟਮ ਚਾਹੀਦਾ ਤਾਂ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਤਾਂ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਨੂੰ ਇੰਨਾ ਸਮਾਂ ਦਿੱਤਾ, ਅਤੇ ਆਪਾਂ ਵੇਖਣਾ ਤੇ ਆਪਣੇ ਦਰਸ਼ਕਾਂ ਨੂੰ ਵੀ ਕਹਾਂਗੇ ਵੀ ਜੇ ਤੁਹਾਨੂੰ ਕੋਈ ਵੀ ਸਿਸਟਮ ਚਾਹੀਦਾ ਵਾ ਤਾਂ ਬਾਈ ਜੀ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਅਤੇ ਹਰ ਤਰ੍ਹਾਂ ਦਾ ਸਿਸਟਮ ਤੁਹਾਨੂੰ ਅਵੇਲੇਬਲ ਇੱਥੋਂ ਮਿਲੂਗਾ, ਅਤੇ ਜੋ ਸਿਸਟਮ ਨਹੀਂ ਹੈਗਾ ਤਾਂ ਉਹ ਤੁਸੀਂ ਆਰਡਰ 'ਤੇ ਇੱਥੇ ਬਣਵਾ ਸਕਦੇ ਹੋ। ਬਿਲਕੁਲ ਵੀਰ ਜੀ, ਬਾਕੀ ਆਪਾਂ ਤੁਹਾਡੇ ਵਿਸ਼ਵਾਸ 'ਤੇ ਖਰੇ ਉਤਰਾਂਗੇ, ਹਾਂਜੀ, ਬਾਕੀ ਸਾਰੇ ਸੱਜਣ ਜਿਹੜੇ ਚਾਹੁਣ ਵਾਲੇ ਆਪਾਂ ਨੂੰ ਤੁਹਾਨੂੰ ਮੈਨੂੰ ਸਾਰਿਆਂ ਨੂੰ ਚਾਹੁਣ ਵਾਲੇ ਆਪਣੇ ਸੱਜਣ ਮਿੱਤਰ ਦੂਰੋਂ ਵੀਡੀਓ ਦੇਖ ਸਕਦੇ ਹੋ, ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।